ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤਰਸੇਮ ਸਿੰਘ। ਅੱਜ ਆਪਾਂ ਤੁਹਾਡੇ ਨਾਲ ਨਾ ਇੱਕ ਗੀਜ਼ਰ 'ਚ ਪ੍ਰੋਬਲਮ ਆ ਰਹੀ ਸੀਗੀ, ਉਹ ਸਾਂਝੀ ਕਰਨੀ ਆ। ਵੀਡੀਓ ਧਿਆਨ ਨਾਲ ਦੇਖਿਓ ਅਤੇ ਹੋ ਸਕਦਾ ਕਿਸੇ ਹੋਰ ਦੇ ਘਰ ਵੀ ਪ੍ਰੋਬਲਮ ਆ ਜਾਏ। ਆਹ ਤੁਸੀਂ ਦੇਖ ਰਹੇ ਹੋਗੇ ਆਪਣਾ ਟੈਸਟ ਪੈਨ ਜਗ ਰਿਹਾ। ਟੈਸਟ ਪੈਨ ਹਰ ਇੱਕ ਘਰ ਨੂੰ ਘਰ 'ਚ ਰੱਖਣਾ ਚਾਹੀਦਾ, ਕਿਉਂਕਿ ਬਿਜਲੀ ਹਰ ਇੱਕ ਘਰ ਦੇ ਵਿੱਚ ਆਉਂਦੀ ਹੈ ਅਤੇ ਟੈਸਟ ਪੈਨ ਬਹੁਤ ਵਧੀਆ ਚੀਜ਼ ਆ, ਜੋ ਕਿ ਆਪਾਂ ਟੈਸਟ ਪੈਨ ਨਾਲ ਚੈੱਕ ਕਰ ਸਕਦੇ ਹਾਂ। ਦੇਖ ਸਕਦੇ ਟੂਟੀ ਦੇ ਉੱਪਰ ਕਰੰਟ ਆ ਰਿਹਾ, ਅਤੇ ਜੇ ਇੱਦਾਂ ਹੀ ਕਰੰਟ ਆਉਂਦਾ ਹੋਵੇ ਅਤੇ ਬੱਚੇ ਪਾਣੀ ਔਨ ਕਰਨ ਲੱਗਿਆ ਕੋਈ ਪ੍ਰੋਬਲਮ ਆ ਸਕਦੀ ਹੈ, ਸਾਵਧਾਨ ਰਹਿਣਾ ਚਾਹੀਦਾ। ਹੁਣ ਆਪਾਂ ਨੂੰ ਗੀਜ਼ਰ ਉਤਾਰਨਾ ਪਏਗਾ। ਪਾਈਪਾਂ ਖੋਲ੍ਹਣੀਆਂ ਹੀ ਆਪਾਂ ਅਤੇ ਗੀਜ਼ਰ ਨੂੰ ਥੱਲੇ ਉਤਾਰ ਲਾਂਗੇ। ਹਾਂਜੀ, ਦੇਖ ਸਕਦੇ ਹੋ ਕਿ ਆਪਾਂ ਗੀਜ਼ਰ ਨੂੰ ਥੱਲੇ ਉਤਾਰ ਰਹੇ ਹਾਂ। ਥੱਲੇ ਉਤਾਰ ਲਿਆ। ਹੁਣ ਆਪਾਂ ਸਭ ਤੋਂ ਪਹਿਲਾਂ ਇਸ ਦੀ ਜੋ ਪਾਣੀ ਗਰਮ ਕਰਨ ਵਾਲੀ ਰਾਡ ਹੈ ਉਹਨੂੰ ਚੈੱਕ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਹਾਂਜੀ ਦੇਖ ਸਕਦੇ ਹੋ ਪਾਣੀ ਵਾਲੀ ਰਾਡ ਜਿਹੜੀ ਆ ਸ਼ਾਰਟ ਹੈ। ਬਾਕੀ ਇਹ ਆਪਾਂ 2 ਮਹੀਨੇ ਜਾਂ 1.5 ਮਹੀਨਾ ਹੋਇਆ ਪਹਿਲਾਂ ਚੇਂਜ ਕੀਤੀ ਸੀ, ਨਾਲੇ ਸਰਵਿਸ ਕੀਤੀ ਸੀ ਸਰ ਗੀਜ਼ਰ ਦੀ, ਅਤੇ ਫਿਰ ਪ੍ਰੋਬਲਮ ਆ ਗਈ ਹੈ। ਦੇਖਦੇ ਹਾਂ ਕਿ ਇਹ ਰੋਡ ਖਰਾਬ ਆ ਜਾਂ ਸਹੀ, ਖੋਲ੍ਹ ਕੇ ਬਾਹਰ ਕੱਢ ਕੇ ਦੇਖਦੇ ਹਾਂ। ਰੋਡ ਅਕਸਰ ਹੀ ਜਾਂ ਪਾਣੀ ਜ਼ਿਆਦਾ ਖਰਾਬ ਹੋਵੇ ਤਾਂ ਵੀ ਖਰਾਬ ਹੋ ਜਾਂਦੀ ਹੈ, ਜਾਂ ਖਾਲੀ ਟੈਂਕ ਤੋਂ ਗੀਜ਼ਰ ਆਉਣ ਰਹਿ ਜੇ ਤਾਂ ਵੀ ਖਰਾਬ ਹੋ ਜਾਂਦੀ ਹੈ। ਰੋਡ ਤੁਸੀਂ ਦੇਖ ਸਕਦੇ ਹੋ ਕਿ ਰੋਡ ਤਾਂ ਠੀਕ ਆ, ਨਵੀਂ ਬਿਲਕੁਲ, ਪਰ ਇਹਨੂੰ ਚੈੱਕ ਕਰਦੇ ਹਾਂ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ ਕਿ ਸ਼ਾਰਟ ਆ ਬਿਲਕੁਲ, ਤਾਂ ਹੀ ਇਹ ਕਰੰਟ ਜਿਹੜਾ ਆ ਰਿਹਾ ਸੀਗਾ ਸ਼ਾਇਦ ਟੂਟੀ 'ਚ। ਬਾਕੀ ਹੁਣ ਆਪਾਂ ਇਹਦੀ ਰਾਡ ਜਿਹੜੀ ਆ ਚੇਂਜ ਕਰਾਂਗੇ, ਨਵੀਂ ਪਾਵਾਂਗੇ। ਨਵੀਂ ਰਾਡ ਪਾਉਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕਿ ਆਪਣੀ ਪ੍ਰੋਬਲਮ ਜਿਹੜੀ ਆ ਹੱਲ ਹੋ ਗਈ ਆ ਜਾਂ ਨਹੀਂ। ਇਹਦੀ ਆਪਾਂ ਇਹ ਜਿਹੜੀ ਰਬੜ ਹੈਗੀ ਆ ਇਹ ਵੀ ਕੱਢ ਦੇਵਾਂਗੇ, ਕਿਉਂਕਿ ਦੇਖ ਸਕਦੇ ਹੋ ਤੁਸੀਂ, ਕਿਉਂਕਿ ਸਰਵਿਸ ਕੀਤੀ ਹੋਈ ਸੀਗੀ। ਰਾਡ ਤਾਂ ਬਿਲਕੁਲ ਸਾਫ਼ ਆ, ਕੋਈ ਜ਼ਿਆਦਾ ਨਹੀਂ ਹੈ ਇੰਨਾ। ਹਾਂਜੀ, ਇਹ ਆਪਾਂ ਨਵੀਂ ਰਾਡ ਲੈ ਆਈ। ਹੁਣ ਆਪਾਂ ਨਵੀਂ ਰਾਡ ਜਿਹੜੀ ਆ ਚੇਂਜ ਕਰਾਂਗੇ। ਦੇਖ ਸਕਦੇ ਹੋ ਤੁਸੀਂ ਕਿ ਇਹਦੇ ਜਿਹੜੇ 2 ਟਰਮੀਨਲ ਆ ਉਹਨਾਂ ਦੇ ਉੱਪਰ ਜੋ ਮੀਟਰ 'ਤੇ ਰੀਡਿੰਗ ਆ ਰਹੀ ਹੈ, ਅਤੇ ਆਪਾਂ ਬਾਹਰ ਇੱਕ ਪਿੰਨ ਲਾ ਕੇ ਚੈੱਕ ਕਰਦੇ ਹਾਂ ਅਤੇ ਕਿਤੇ ਵੀ ਕੋਈ ਰੀਡਿੰਗ ਨਹੀਂ ਆ ਰਹੀ। ਇਹਦਾ ਮਤਲਬ ਰੋਡ ਆਪਣੀ ਬਿਲਕੁਲ ਓਕੇ ਆ, ਨਵੀਂ ਰੋਡ ਆ ਇਹ। ਪਹਿਲੀ ਰੋਡ ਆਪਣੀ ਸ਼ਾਰਟ ਸੀਗੀ। ਇਹਦੀ ਆਹ ਰਬੜ ਆਪਾਂ ਕੱਢ ਦੇਵਾਂਗੇ। ਜੋ ਨਵਾਂ ਰੋਡ ਮਿਲੀ ਹੈ ਉਹਦੇ ਨਾਲ ਆਪਣੇ ਕੋਲ ਹੈ, ਇਹਨੂੰ ਐਲੀਮੈਂਟ ਵੀ ਕਹਿੰਦੇ ਹਨ। ਦੋਸਤੋ, ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਨਾ, ਅਤੇ ਆਪਣੇ ਕਮੈਂਟ ਕਰਕੇ ਵੀ ਦੱਸਣਾ ਕਿ ਵੀਡੀਓ ਕਿਵੇਂ ਲੱਗੀ ਹੈ। ਕੋਈ ਹੋਰ ਕਿਸੇ ਕਿਸਮ ਦੀ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹਾਂ, ਮੈਂ ਉਸ 'ਤੇ ਵੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਅਤੇ ਦੋਸਤੋ, ਆਪਣਾ ਚੈਨਲ ਤਰਸੇਮ ਮਕੈਨੀਕਲ ਨੂੰ ਸਬਸਕ੍ਰਾਈਬ ਕਰ ਲੈਣਾ, ਅਤੇ ਨਾਲ ਬੈਲ ਨੂੰ ਵੀ ਔਨ ਕਰ ਲੈਣਾ, ਤਾਂ ਕਿ ਕੋਈ ਨਵੀਂ ਵੀਡੀਓ ਪਾਉਣ 'ਤੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਵੇ। ਅੱਗੇ ਆਪਾਂ ਟਾਵਰਾਂ 'ਤੇ ਕੁਛ ਵੀਡੀਓ ਬਣਾ ਕੇ ਵੀ ਸੈਂਡ ਕਰਾਂਗੇ, ਤੁਹਾਨੂੰ ਪਾਵਾਂਗੇ ਆਪਣੇ ਚੈਨਲ ਦੇ ਉੱਪਰ। ਹਾਂ, ਟਾਵਰ ਦੇ ਰਿਲੇਟਡ ਵੀ ਕੋਈ ਕਿਸੇ ਨੂੰ ਹੋਵੇ ਕੋਈ ਪ੍ਰੋਬਲਮ ਤਾਂ ਦੱਸ ਸਕਦੇ, ਆਪਾਂ ਉਸ 'ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਬੈਟਰੀ ਬੈਂਕ, SMP, ਆਟੋਮੇਸ਼ਨ 'ਚ ਕੋਈ ਪ੍ਰੋਬਲਮ, ਜਨਰੇਟਰ ਦੀ ਕੋਈ ਪ੍ਰੋਬਲਮ,
ਜੋ ਮੇਰੇ ਵੀਰ ਟੈਲੀਕਾਮ ਦੇ ਵਿੱਚ ਐਜ਼ ਟੈਕਨੀਸ਼ੀਅਨ ਕੰਮ ਕਰ ਰਿਹਾ ਟਾਵਰਾਂ ਦੇ ਉੱਪਰ, ਉਹ ਆਪਣੇ ਕਮੈਂਟ ਕਰਕੇ ਦੱਸ ਸਕਦੇ ਆ ਕਿ ਕਿਸ ਦੇ ਉੱਪਰ ਵੀਡੀਓ ਤੁਹਾਨੂੰ ਚਾਹੀਦੀ ਹੈ। ਕੋਸ਼ਿਸ਼ ਕਰਾਂਗੇ ਉਹ ਵੀਡੀਓ ਬਣਾਉਣ ਦੀ। ਤੁਸੀਂ ਦੇਖ ਸਕਦੇ ਆ ਕਿ ਰਾਡ ਤੇ ਅਸਤੀ ਹੈ, ਪਰ ਉਹਦੇ ਥਿੰਬਲ ਲਾਵਾਂਗੇ ਆਪਾਂ, ਕਿਉਂਕਿ ਉਹਦੇ ਵਿੱਚ ਉਹਦਾ ਟਰਮੀਨਲ ਹੋਰ ਸੀਗਾ, ਜੋ ਪਹਿਲਾ ਪੁਰਾਣਾ ਰਾਡ ਸੀਗਾ ਉਹਦੇ ਵਿੱਚ ਸਕਰੂ ਤੇ ਟਾਈਟ ਹੁੰਦੀ ਸੀ, ਪਰ ਇਹਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਨਟ ਸੀਗਾ, ਤੇ ਇਹਨੂੰ ਆਪਾਂ ਥਿੰਬਲ ਲਾ ਕੇ ਟਾਈਟ ਕਰਾਂਗੇ। ਅਗਰ ਜੇ ਲੂਜ਼ ਰਹੇਗਾ ਤਾਂ ਵੀ ਕਰੰਟ ਆਉਣ ਦੀ ਸੰਭਾਵਨਾ ਹੁੰਦੀ ਹੈ, ਖਾਸ ਕਰਕੇ ਜਦ ਨਿਊਟਰਲ ਲੂਜ਼ ਹੋਵੇ ਉਦੋਂ ਇਹਨੂੰ ਆਪਾਂ ਥਿੰਬਲ ਲਾ ਕੇ ਟੇਪ ਕਰਕੇ ਚੰਗੀ ਤਰ੍ਹਾਂ ਟਾਈਟ ਕਰਾਂਗੇ। ਟੇਪ ਵੀ ਚੰਗੀ ਤਰ੍ਹਾਂ ਕਰ ਦਾਂਗੇ ਆਪਾਂ, ਤਾਂ ਜੋ ਸਾਈਡ ਤੋਂ ਕਿਤੇ ਸ਼ਾਰਟ ਨਾ ਹੋਵੇ। ਬਾਕੀ ਦੋਸਤੋ, ਆਪਾਂ ਸ਼ਾਇਦ ਇਹ ਮੇਰੀ ਪਹਿਲੀ ਵੀਡੀਓ ਆ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਵੇਂ ਲੱਗੀ। ਅੱਗੇ ਤੋਂ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਨਵੀਆਂ ਜਾਣਕਾਰੀਆਂ ਦੇਵਾਂਗੇ। ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ, ਮੈਂ ਉਸ 'ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਹੁਣ ਆਪਾਂ ਟਾਈਟ ਕਰਤਾ। ਚਲੋ ਹੁਣ ਆਪਾਂ ਗੀਜ਼ਰ ਨੂੰ ਇੰਸਟਾਲ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਇਹਨੂੰ ਚੰਗੀ ਤਰ੍ਹਾਂ ਟਾਈਟ ਕਰਕੇ ਇਹਦੀ ਪਾਈਪਾਂ ਆਪਾਂ ਲਾਤੀਆਂ ਹੋਈਆਂ। ਹੁਣ ਦੇਖਦੇ ਹਾਂ ਕਿ ਪ੍ਰੋਬਲਮ ਆਪਣੀ ਹੱਲ ਹੋਈ ਕਿ ਨਹੀਂ ਹੋਈ। ਹੁਣ ਸਵਿਚ ਔਨ ਕਰਕੇ ਫਿਰ ਚੈੱਕ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਗੀਜ਼ਰ ਔਨ ਹੋ ਗਿਆ ਅਤੇ ਆਪਣੀ ਜਿਹੜੀ ਪ੍ਰੋਬਲਮ ਆ ਸੋਲਵ ਹੋ ਗਈ ਹੈ। ਤੁਹਾਨੂੰ ਟੂਟੀ 'ਤੇ ਵੀ ਚੈੱਕ ਕਰਵਾਵਾਂਗੇ ਆਪਾਂ। ਪਹਿਲਾਂ ਟੂਟੀ ਦੇ ਵਿੱਚ ਕਰੰਟ ਆ ਰਿਹਾ ਸੀਗਾ, ਗੀਜ਼ਰ ਔਨ ਆ। ਤੁਸੀਂ ਦੇਖ ਸਕਦੇ ਆ ਕਿ ਹੁਣ ਟੂਟੀ ਦੇ ਉੱਪਰ ਵੀ ਕਰੰਟ ਨਹੀਂ। ਇਹਦਾ ਮਤਲਬ ਆਪਣੀ ਰਾਡ ਹੀ ਖਰਾਬ ਸੀਗੀ ਅਤੇ ਆਪਾਂ ਰਾਡ ਚੇਂਜ। ਵੀਡੀਓ ਵੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।